हेलो। हाँ जी, हाँ जी, मैं खालसा फतेह बोल वाहगुरु रही जी का खालसा जी फतेह। भैन जी, मेरी गल तेजेंद्र प्रताप कौर भैन हो रही है? भैन हूँ। हाँ जी, हाँ जी, बाजी। जी, हरप्रीत सिंह मखू बोल रहा, मैं चढ़दी कला चो हाँ जी, हाँ जी, ठीक है बाजी। जी। मैं ना हुणे तुहाडी एक पोस्ट देखी है फेसबुक दे उपर, हाँ जी, जिहदे विच तुसीं लिखिया होया कि बाबा सरूप सिंह चंडीगढ़ वालिया ने मेरे बच्चे लई ते घर लई समान देण तों मना कर दिता। हाँ जी, सो संगत नूं बेनती है कि मैं समान दी लिस्ट पा रही हां, कोई समान लिया के दे सकदा तां एड्रैस ते फोन नंबर अपलोड कर रही हां, हाँ तुसीं जी, संपर्क करके भेज सकदे हो। हाँ जी, हाँ ते मैं एक जानकारी लेनी चाहुंदा कि बाबा सरूप सिंह चंडीगढ़ वालिया दा बहुत वड्डा नाम आ, जी, और 38 सेक्टर दे विच गुरुद्वारा संत सर साहिब भी बहुत वड्डे पद्धर ते प्रसिद्ध है, हाँ जी, ते तुसीं उहनां दे नौ लगदे हो उहनां दे जी, बेटे दे घरों। हाँ जी, ते फिर ऐसी की नौबत आ गई कि तुहानूं पोस्ट पा के राशन मंगना पै रहा, जिहदे विच बच्चे दे डायपर ने, बॉडी लोशन है, या बच्चे दे सेरेलक है, सरसों दा तेल है, रिफाइंड ऑयल है, हल्दी है। ये निक्कियां निक्कियां चीजां दी गुरु घर दे विच कोई घाट हुंदी है? चक्कर की बनिया है? भाजी। एक तो इन्हां नूं इह प्रॉब्लम है कि मैं इन्हां दे एंटी खड़ी हाँ, हाँ। एंटी बोलदी हाँ, इन्हां दे घर दे विच रह के मैं इन्हां दा विरोध करदी हाँ ते लोकां नूं सच्चाई दसण दी कोशिश करदी हाँ भी जो इह दुनिया दे सामने दिखदे हैं ओह रियलिटी नहीं है, इह अंदरों कुछ होर है। इन्हां दियां करतूतां माड़ियां, कम माड़े हैं, ठीक है। जी ते गुरुद्वारे दे विच गलत कम हुंदे हैं ओह मैनूं सारा पता है। इन्ने साल मैं 12-13 साल इत्थे रही हाँ, मैं सब कुछ देखदी आई हाँ, जी ठीक है। ये मेरा मुंह बंद कराने ते लगे हैं भी असीं इहनूं किवें परेशान करिए, किवें टॉर्चर करिए, तंग करिए, जी तो या तां साडे थले लग जावे, हार मान ले या घर छड के चली जावे, ठीक है। ओहदे चक्कर च इन्हां ने हुण मेरा मतलब जिहड़ा खर्चा ओह भी नहीं दिंदे सी ते हुण राशन भी बंद करता, बच्चे दा भी समेत। ओके okay, बच्चा तुहाडे किन्ने साल दा है? अच्छा, इह 2.5 साल दा हो चले। बच्चा 2.5 साल दा है। ते बच्चे दे फादर मेरे ख्याल वीर गुरप्रीत सिंह जी वल्लों कोई केयर नहीं की जा रही बच्चे दी? अच्छा, नहीं, कोई उन्हां वल्लों कोई केयर नहीं की जा मतलब रही? नहीं, और तो जी अच्छा, मुंडिया च बिजी रहिंदा, मुंडिया नाल ही बिजी रहिंदा है वो ना, कुछ मुंडिया नाल दे नजदीकी रिलेशन है। हाँ ओहो, जी, पिछे जे मैनू फड़िया भी सीगा ਤੁਸੀਂ ਆਪ ਫੜਿਆ ਸੀ जी। ਜੀ? ਅੱਛਾ, ਇੱਕ ਜਾਣਕਾਰੀ ਹੋਰ ਦਿਓ। ਜਿਹੜਾ ਤੁਸੀਂ ਇੱਕ ਸ਼ਬਦ ਵਰਤਿਆ ਹੈ ਕਿ ਮੈਨੂੰ ਬਹੁਤ ਕੁਝ ਪਤਾ ਆ, ਮੈਂ ਤੁਹਾਡੀ ਫੇਸਬੁੱਕ ਦੇ ਉੱਪਰ ਹੀ ਦੇਖ ਰਿਹਾ ਸਾਂ ਜਿਹੜੀ ਤੁਸੀਂ ਆ जी ਪੋਸਟ ਪਾਈ ਹੈ, ਜਿਹਦੇ ਵਿੱਚ ਸੰਗਤ ਤੋਂ ਤੁਸੀਂ ਸਮਾਨ ਮੰਗਾਇਆ ਆ, ਤੇ ਤੁਸੀਂ ਇਹ जी ਵੀ ਲਿਖਿਆ ਵੀ ਸਮਾਨ ਪੂਰਾ ਹੋਣ ਤੇ ਪੋਸਟ ਮੈਂ ਡਿਲੀਟ ਕਰ ਦੇਵਾਂਗੀ, ਹੈ हाँ जी, ਨਾ? ਇਹ ਕਰੀਬ ਤੁਹਾਡੀ ਪੋਸਟ ਪਈ ਹੈ 1 ਘੰਟਾ ਪਹਿਲਾਂ, ਪਰ 1 ਦਿਨ ਪਹਿਲਾਂ ਤੁਸੀਂ ਕੋਈ ਪੋਸਟ ਪਾਈ ਹੈ ਉੱਤੇ ਕੋਈ ਲਿਖਿਆ, ਕੋਈ ਆਮ ਬੰਦਾ ਕਰੈਕਟਰ ਦਾ ਬੁਰਾ ਹੋ ਸਕਦਾ, हाँ जी, पर अपने नाम दे के संत बाबा महापुरुष लगाउन वाला करैक्टरलेस हो के जे सिख कौम ली इस तो बड़ी दुख दी गल कोई नहीं। जे हुंदा है तुसीं जी उहदे विच सीधा सीधा लिखिया भी पिछले दिन ही गुरुद्वारा संत सर साहिब विच सैक्टर 38 वेस्ट विच संपर्क पाठ चल रहे सी, पर हाँ बाबे जी, दी अपनी कोठी विच कुछ होर ही मनोरंजन चल रहा सी। रात नूं हाँ बाबे जी, दे कमरे चो तकरीबन 1:30 बजे रात नूं जनानी मूंह लुका के की लैण गई, बाबे जवाब देण मैनूं। आ जिहड़ा हाँ तुसीं जी, एडा वड्डा दोष लाया आ, हाँ जी, है ना, की तुसीं हाँ इस जी, दोष नूं प्रूव कर सकदे हो, साबित कर सकदे हो? हाँ जी भाजी, ये तो मैं अच्छी देखी है अपने। अच्छा, आई विटनेस हो तुसीं? हाँ, चाहे मेरा टेस्ट करा लो, नार्को टेस्ट करा लो, भी मैं सच बोल रही कि झूठ बोल रही हूँ, ये तो मैं आप देखे भी 1:30 बजे से तैयार शहर होके बीबियां जाती हैं, ठीक है, हाँ तो हाँ 2-2 घंटे बाद ये निकल रही है, तो इन्हें तो ना कब्जे में कमरे में 4 दरवाजे निकल रहे हैं, ठीक अच्छा। है, इधरों वाड़िया उधरों निकलता, पता ही ना लगे, तो सामने ओके तो ना दिखता नहीं है, सड़े अन्य सामने तो दिखता। इस चीज का जवाब दे बाबा, भी कोई मुंडा जथे वाले बंदे ओहो क्यों तेरी मालशा नहीं करते, सेवा करते, ते बीबियां क्यों जांदियां भाई तेरे कमरे च अद्धी अद्धी पर रात नूं। तुसीं तुसीं भैन जी ये किवें कह सकदे हो कि बीबियां अंदर मालिश करन जांदियां होणगियां? भाजी तो पापा खुद कहंदा है, पर तो मैं भी देखे जब पैर तेल लांदियां लत्तां नूं घुटदियां उत्थे तक जांदियां, मैं तो फिर बाहर आ गई सी, तुसीं किन्ने क समय क्योंकि तों विरोध करना शुरू एक दो कीता बारी है? देखिया मैं, एक दो बारी मैं देखिया इन्हां नूं रात नूं, एवें दिने भी देखिया आ, पर मैं फिर मैनू चंगा नहीं लग्या, मैं बाहर आ गई, ਤੁਸੀਂ ਕਿੰਨੇ ਕੁ मैनू ਲੰਮੇ ਸਮੇਂ ਤੋਂ ਵਿਰੋਧ ਕਰ ਰਹੇ ਹੋ, ਜਾਂ ਤੁਹਾਨੂੰ ਜਦੋਂ ਤੁਸੀਂ ਵਿਆਹੇ ਹੋਏ ਆਏ ਹੋ, ਕਿਉਂਕਿ ਤੁਹਾਡੇ ਪਿਤਾ ਜੀ ਵੀ ਉਦੋਂ ਮੇਰੇ ਖਿਆਲ ਦੇ ਵਿੱਚ ਕਿਸੇ ਅਸਥਾਨ ਦੇ ਸੰਤ ਨੇ, ਹੈ ਨਾ, ਹੀ ਨਹੀਂ। ਉਸ ਹਾਂਜੀ ਜੀ, ਪਰਿਵਾਰ ਦੇ ਵਿੱਚੋਂ ਰਹੇ। ਇੱਕ ਮੈਂ ਇੱਕ ਬੜੀ ਨਾ ਖੁੱਲੇ ਦਿਮਾਗ ਨਾਲ ਇੱਕ ਗੱਲ ਪੁੱਛਣੀ ਚਾਹੁੰਦਾ ਵਾਂ। ਜੀ, ਜਿਵੇਂ ਕਹਿੰਦੇ ਵੀ ਜੇ ਮੰਨ ਲਓ
ਫੁੱਲ ਵੇਚਣ ਵਾਲੇ ਦੀ ਕੁੜੀ ਕਸਾਈਆਂ ਦੇ ਘਰ ਵਿਆਹੀ ਜਾਵੇ ਨਾ, ਤੇ ਇੱਕਦਮ ਉਹਨੂੰ ਔਖਾ ਲੱਗਦਾ ਵੀ ਮੈਂ ਇੱਥੇ ਕਿਵੇਂ ਆਪਣੇ ਆਪ ਦੇ ਵਿੱਚ ਰਹਿ ਪਾਵਾਂਗੀ, ਕਿਉਂਕਿ ਉੱਥੋਂ ਦਾ ਵਾਤਾਵਰਨ ਤੇ ਇੱਥੋਂ ਦੇ ਵਾਤਾਵਰਨ ਦੇ ਵਿੱਚ ਚੜ੍ਹਦੇ ਲਹਿੰਦੇ ਦਾ ਫਰਕ ਪੈ ਗਿਆ, ਚਾਨਣ ਹਨੇਰੇ ਦਾ ਫਰਕ ਪੈ ਗਿਆ, ਹੈ ਨਾ। ਉਹ ਕਹਿੰਦੀ ਵੀ ਦੇਖੋ ਮੇਰੇ ਘਰ ਦੇ ਵਿੱਚ ਸਵੇਰੇ ਉੱਠਦਿਆਂ ਸਰ ਫੁੱਲ ਪਰੋਏ ਜਾਂਦੇ ਹੁੰਦੇ ਸੀ, ਫਿਰ ਮੇਰਾ ਬਾਪ ਵੇਚਣ ਦੇ ਲਈ ਜਾਂਦਾ ਸੀ, ਵਿਆਹੀ ਗਈ ਮੈਂ ਕਸਾਈਆਂ ਦੇ ਵਿੱਚ, ਤੇ ਸਵੇਰੇ ਸਵੇਰੇ ਉੱਠ ਕੇ ਜਾਨਵਰ ਵੱਢੇ ਜਾਂਦੇ ਆ, ਔਖਾ ਹੋ ਗਿਆ। ਤੁਹਾਡੇ ਪਿਤਾ ਜੀ ਵੀ ਸੰਤ ਤੇ ਤੁਹਾਡੇ ਸਹੁਰਾ ਜੀ ਵੀ ਸੰਤ, ਹੈ ਨਾ, ਉਸ ਮਾਹੌਲ ਦੇ ਵਿੱਚ ਆਏ ਤੇ ਇਸ ਮਾਹੌਲ ਦੇ ਵਿੱਚ ਤੁਹਾਨੂੰ ਰਹਿਣਾ ਔਖਾ ਕਿਉਂ ਲੱਗਣ ਲੱਗ ਪਿਆ? ਹਾਂਜੀ, ਤੁਹਾਨੂੰ ਤੁਸੀਂ ਕੋਲ ਬੜਾ ਸੌਖਾ ਹੋਣਾ ਚਾਹੀਦਾ ਸੀ ਵੀ ਮੇਰੇ ਪਿਤਾ ਜੀ ਵੀ ਸੰਤ ਸਨ ਤੇ ਅੱਗੇ ਵੀ ਪਰਿਵਾਰ ਸੰਤ ਮਿਲ ਗਿਆ, ਫਿਰ ਦਿੱਕਤ ਆਈ ਕਿੱਥੇ ਕਿ ਜੇ ਹੈ? ਭਾਜੀ ਦੋਨੇ ਹੀ ਨਾਮ ਨਾਲ ਸੰਤ ਲਾਇਆ, ਪਰ ਇਹ ਸੰਤ ਨਹੀਂ ਹੈ, ਦੋਨੇ ਹੀ ਪੇਖੀ ਹੈ। ਤੁਹਾਡੇ ਪਿਤਾ ਜੀ ਵੀ ਤੇ ਤੁਹਾਡੇ ਸਹੁਰਾ ਜੀ ਵੀ? ਜੀ। ਅੱਛਾ, ਸਹੀ ਹੈ ਇਹ, ਉਹਨਾਂ ਦੇ ਵੀ ਛਾਣਬੀਣ ਕਰਾ ਲਓ ਤੁਸੀਂ। ਓਕੇ, ਇਹਨਾਂ ਦੇ ਵੀ ਕਰਵਾ ਲਓ ਵੀ ਇਹਨਾਂ ਨੇ ਪ੍ਰੋਪਰਟੀ ਕਿੰਨੀ ਬਣਾਈ ਹੈ, ਤੇ ਉਧਰ ਸ਼ੀਸ਼ ਮਹਿਲ ਵਾਲਿਆਂ ਦੇ ਵੀ ਕਰਵਾ ਲਓ, ਆਪਣੇ ਨਾਮ ਤੇ ਕਿੰਨੀਆਂ ਪ੍ਰੋਪਰਟੀਆਂ ਇਹਨਾਂ ਨੇ ਬਣਾਈਆਂ ਆ। ਓਕੇ, ਇਹੋ ਜਿਹਾ ਕਿਹੜਾ ਇਹਨਾਂ ਦਾ ਬਿਜ਼ਨਸ ਚੱਲਦਾ ਹੈ ਵੀ ਹਾਂ ਜੀ ਬੜੀ ਇਹਨਾਂ ਨੂੰ ਕਿਰਤ ਦੀ ਕਮਾਈ ਆ ਰਹੀ ਹੈ, ਜਿਹੜੀਆਂ ਇੰਨੀਆਂ ਪ੍ਰੋਪਰਟੀਆਂ ਬਣਾਈਆਂ। ਤੇ ਸਰੂਪ ਸਿੰਘ ਦੀ ਬਾਬੇ ਦੀ ਜੱਦੀ ਜਾਇਦਾਦ ਕਿੰਨੀ ਹੈ ਉਹ ਵੀ ਪਤਾ ਕਰ ਲਓ, ਕਿੰਨੀ ਕੁ ਹੈ? 300-400 ਨਾਲ ਹੀ ਹੋਣੀ ਆ, ਤੇ ਇੰਨੀ ਪ੍ਰੋਪਰਟੀ ਮੈਂ ਬਣਾ ਲਈ। ਉਹ ਅਸਥਾਨ ਦੀ ਪ੍ਰਾਪਰਟੀ ਬਣੀ ਹੈ, ਗੁਰੂ ਘਰ ਦੀ ਬਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਰਜਿਸਟਰੀ ਹੈ, ਇਹਨਾਂ ਦੇ ਆਪਣੇ ਨਾਮ ਤੇ, ਆਪਣੇ ਮੁੰਡਿਆਂ ਦੇ ਨਾਮ ਤੇ। ਹੂੰ, ਤਿੰਨ ਮੁੰਡੇ ਆ ਤੇ ਸਰੂਪ ਸਿੰਘ ਆ, ਮੇਰੇ ਖਿਆਲ ਦੋ ਤੇ ਬਾਹਰ ਰਹਿੰਦੇ ਆ। ਹਾਂਜੀ, ਉਹਨਾਂ ਬਾਰੇ ਮੈਨੂੰ ਪਤਾ ਲੱਗਾ ਸੀ, ਉਹ ਤੇ ਆਪਣੀ ਕਿਰਤ ਕਰਦੇ ਆ, ਕਮਾਈ ਕਰਦੇ ਆ, ਉਹ ਪਿੱਛੇ ਜੇ ਕਿਸੇ ਵੀਰ ਨੇ ਦੱਸਿਆ ਸੀ ਵੀ ਘੰਟੇ ਦੇ ਕੁਝ ਡਾਲਰ ਕਮਾ, ਸਾਲ ਡੇਢ ਸਾਲ ਪਹਿਲਾਂ ਗਏ ਆ ਉਹ। ਹਾਂ ਹਾਂ, ਹਾਂਜੀ ਜੀ, ਡੇਢ ਸਾਲ ਪਹਿਲਾਂ ਗਏ, ਇੱਥੋਂ ਹੀ ਪੈਸਾ ਲਾ ਕੇ ਇਹਨਾਂ ਨੇ ਬਣਾਇਆ ਹੈ ਨਾ। ਤੁਹਾਡੀ ਫਸਟ ਟਾਈਮ ਆਪਸ ਦੇ ਵਿੱਚ ਦੇਖੋ, ਜਦੋਂ ਵੀ ਕੋਈ ਲੜਕੀ ਵਿਆਹੀ ਆਉਂਦੀ ਹੈ ਉਹ ਤੇ ਵਸਣ ਵਾਸਤੇ ਹੀ ਆਉਂਦੀ ਹੈ ਨਾ, ਨੈਚੁਰਲੀ ਗੱਲ ਹੈ ਕੋਈ ਵੀ, ਤੇ ਜੇ ਕੋਈ ਵਿਆਹ ਕੇ ਲਿਆਉਂਦਾ ਉਹ ਵੀ ਘਰ ਵਸਾਉਣ ਵਾਸਤੇ ਲੈ ਕੇ ਆਉਂਦਾ ਆ, ਹੈਨਾ। ਉਸ ਤੋਂ ਬਾਅਦ ਆਪਸ ਦੇ ਵਿੱਚ ਚਲੋ ਗੈਪ ਪੈ ਜਾਂਦਾ ਆ, ਜਾਂ ਕਿਸੇ ਤਰੀਕੇ ਨਾਲ ਨਹੀਂ ਬਣਦੀ, ਜਾਂ ਕੋਈ ਫਿਜ਼ੀਕਲ ਪ੍ਰੋਬਲਮ ਹੁੰਦੀ ਹੈ, ਕੋਈ ਵਿਚਾਰਕ ਬਖਰੇਵੇਂ ਆ ਜਾਂਦੇ ਆ, ਬੜੀ ਪ੍ਰਕਾਰ ਦਾ ਆ ਜਾਂਦਾ, ਉਹਦੇ ਵਿੱਚ ਆ ਕੇ ਕਿਤੇ ਨਾ ਕਿਤੇ ਤਲਾਕ ਤੱਕ ਨੌਬਤ ਚਲੀ ਜਾਂਦੀ ਹੈ, ਹੈਨਾ। ਤੇ ਆਪਸੀ ਵੰਡ ਹੋਣ ਕਰਕੇ ਤਲਾਕ ਹੋ ਜਾਂਦਾ ਹੈ। ਪਰ ਮੇਰੇ ਮਨ ਦੇ ਵਿੱਚ ਜਾਣਕਾਰੀ ਲੈਣੀ ਚਾਹ ਰਿਹਾ, ਮੈਂ ਸਵਾਲ ਉੱਠਦਾ ਪਿਆ ਵੀ ਫਸਟ ਟਾਈਮ ਤੁਹਾਡੀ ਪ੍ਰੋਬਲਮ ਸ਼ੁਰੂ ਕਦੋਂ ਤੋਂ ਹੋਈ, ਕਿਉਂਕਿ ਵਿਆਹੇ ਜਦੋਂ ਤੁਸੀਂ ਆਏ ਤੇ ਆਖਿਰਕਾਰ ਤੁਸੀਂ ਵੀ ਵਸਣ ਵਾਸਤੇ ਆਏ, ਤੇ ਉਹਨਾਂ ਨੇ ਆਪਣੇ ਮੁੰਡੇ ਦਾ ਵਿਆਹ ਗੁਰਪ੍ਰੀਤ ਸਿੰਘ ਦਾ ਕੀਤਾ, ਬਾਬਾ ਸਰੂਪ ਸਿੰਘ ਜੀ ਨੇ, ਤੇ ਉਹਨਾਂ ਨੇ ਵੀ ਘਰ ਵਸਾਉਣ ਵਾਸਤੇ ਕੀਤਾ, ਪਰ ਦਿੱਕਤ ਕਿੱਥੇ ਆਈ? ਭਾਜੀ ਇਹ ਪ੍ਰੋਬਲਮ ਸਟਾਰਟਿੰਗ ਤੋਂ ਹੀ ਜਦੋਂ ਮੇਰਾ ਵਿਆਹ ਹੋਇਆ ਹੈ ਨਾ। ਠੀਕ ਹੈ, ਕਿਉਂਕਿ ਸਟਾਰਟਿੰਗ ਤੇ ਜਦੋਂ ਬੰਦਾ ਵਿਆਹ ਕੇ ਆਉਂਦਾ ਉਦੋਂ ਪਤਾ ਤਾਂ ਨੀ ਲੱਗਦਾ ਇੱਕਦਮ ਵੀ ਇਹ ਕੀ ਅੰਦਰ, ਬੰਦਾ ਇਮੈਜੀਨੇਸ਼ਨ ਕਰਦਾ ਵੀ ਬੜੇ ਚੰਗੇ ਹੋਣੇ ਆ, ਹੈ ਨਾ, ਉੱਥੇ ਦਾ ਮਾਹੌਲ ਹੋਣਾ ਆ, ਤੇ 3-4 ਮਹੀਨੇ ਬਾਅਦ ਹੀ ਮਤਲਬ ਮੈਨੂੰ ਪਤਾ ਲੱਗਣ ਲੱਗ ਗਿਆ। ਠੀਕ ਹੈ, ਉਹ ਤੋਂ ਬਾਅਦ ਫਿਰ ਮੈਂ ਸਾਰੀਆਂ ਪ੍ਰੋਬਲਮਸ ਆਪਣੇ ਮਾਂ ਪਿਓ ਨੂੰ ਦੱਸੀਆਂ ਵੀ ਇੱਥੇ ਆਹ ਕੰਮ ਹੁੰਦੇ ਆ, ਠੀਕ ਹੈ, ਤੇ ਮੁੰਡਾ ਕਿਵੇਂ ਦਾ ਹੈ ਤੇ ਬਾਬੇ ਕਿਵੇਂ ਦੇ ਹੈ, ਤੇ ਉਹ ਖੁਦ ਬਾਬੇ ਉਹਨਾਂ ਨੇ ਮੈਨੂੰ ਦਬਾਉਣ ਦੀ ਹੀ ਕੋਸ਼ਿਸ਼ ਕੀਤੀ, ਬਾਈ ਤੈਨੂੰ ਇੱਥੇ ਚੁੱਪ ਰਹਿ ਕੇ ਹੀ ਟਾਈਮ ਕੱਟਣਾ ਪੈਣਾ। ਤੁਹਾਡੇ ਮਾਤਾ ਪਿਤਾ ਨੇ? ਹਾਂਜੀ ਜੀ, ਉਹ ਕਹਿੰਦੇ ਸਾਰੇ ਸੰਤ ਐਵੇਂ ਦੇ ਹੁੰਦੇ ਆ, ਤੈਨੂੰ ਨਾ ਇੱਥੇ ਚੁੱਪ ਰਹਿ ਕੇ ਟਾਈਮ ਕੱਟਣਾ ਪੈਣਾ। ਇਹਨਾਂ ਦੇ ਬਣ ਕੇ ਰਹਿਣਾ ਪੈਣਾ, ਇਹਨਾਂ ਦੇ ਅਧੀਨ ਹੋ ਕੇ ਰਹਿਣਾ ਪੈਣਾ, ਕਦੇ ਮੈਂ ਨੀ ਰਹਿ ਸਕਦੀ, ਇਹਨਾਂ ਵਰਗੀ ਮੈਂ ਨਹੀਂ ਹੋ ਸਕਦੀ ਜੀ। ਇਹ ਪ੍ਰੋਬਲਮ ਸ਼ੁਰੂ ਤੋਂ ਹੀ ਤੁਹਾਨੂੰ ਆਉਣ ਲੱਗ ਪਈ? ਹਾਂਜੀ, ਕਿਉਂਕਿ ਮੈਂ ਭਾਜੀ ਆਪਣੀ ਨਾਨੀ ਕੋਲ ਪੜ੍ਹੀ ਹਾਂ 18 ਸਾਲ, ਉਹਨਾਂ ਨੇ ਮੈਨੂੰ ਪੜ੍ਹਿਆ, ਉਹਨਾਂ ਦੇ ਮੈਨੂੰ ਸੰਸਕਾਰ ਹੈ, ਠੀਕ ਹੈ, ਤੇ ਮੈਨੂੰ ਜੋ ਉਹਨਾਂ ਨੇ ਸਿਖਾਇਆ ਮੈਂ ਤਾਂ ਉਵੇਂ ਹੀ ਚੱਲਣਾ, ਤੇ ਮੈਂ ਤਾਂ ਐਵੇਂ ਦੀ ਇਹਨਾਂ ਵਰਗੀ ਤਾਂ ਹੋ ਨਹੀਂ ਸਕਦੀ, ਨਾ ਮੈਂ ਬਣਨਾ ਇਹੋ ਜਿਹੀ ਗੰਦੀ। ਪਰ ਮੈਂ ਫਿਰ ਵੀ ਦੱਸਦੀ ਰਹੀ ਇਹਨਾਂ ਨੂੰ ਪ੍ਰੋਬਲਮ, ਮੈਂ ਬਹੁਤ ਚੁੱਪ ਰਹਿ ਕੇ ਟਾਈਮ ਕੱਢਿਆ, ਮੈਂ ਰੋ ਲੈਂਦੀ ਸੀ ਕਮਰੇ 'ਚ, ਰੋ ਲੈਂਦੀ ਸੀ, ਮੈਂ ਕਿਹਨੂੰ ਦੱਸਦੀ ਦੁੱਖ, ਮਾਂ ਪਿਓ ਤੋਂ ਤਾਂ ਉੱਪਰ ਕੋਈ ਨਹੀਂ ਨਾ ਹੈ ਜੀ, ਕਿਸੇ ਰਿਸ਼ਤੇਦਾਰ ਵੀ ਆਪਾਂ ਰਹਿ ਕਿੱਥੇ ਰਹੇ ਹੋ? ਮੈਂ ਗੁਰਦੁਆਰਾ ਸਾਹਿਬ ਸੰਸਦ ਸਾਹਿਬ ਚ ਆਪਣੇ ਸਹੁਰੇ ਘਰ ਹੀ ਰਹਿ ਰਹੀ ਹਾਂ। ਹਾਂਜੀ, ਆਪਣੇ ਸਹੁਰੇ ਘਰ ਚ ਰਹਿ ਰਹੀ ਹਾਂ। ਅੱਛਾ, ਸਹੁਰੇ ਘਰ ਦੇ ਵਿੱਚ ਹੀ ਰਹਿ ਰਹੇ ਹੋ? ਹਾਂਜੀ। ਤੇ ਬੱਚੇ ਦੇ ਪਿਤਾ ਜੀ ਬੱਚੇ ਨੂੰ ਮਿਲਣ ਦੇ ਲਈ ਆਉਂਦੇ ਨੇ? ਪਹਿਲਾਂ ਕਦੀ ਮਿਲਦੇ ਸੀ, ਹੁਣ ਨਹੀਂ, ਹੁਣ ਨਹੀਂ। ਅੱਛਾ, ਇੱਕੇ ਘਰ ਦੇ ਵਿੱਚ ਤੁਸੀਂ ਅਲੱਗ ਅਲੱਗ ਰਹਿ ਰਹੇ ਹੋ? ਹਾਂਜੀ। ਅੱਛਾ, ਇੱਕ ਘਰ ਦੇ ਵਿੱਚ ਅਲੱਗ ਅਲੱਗ ਰਹਿ ਇਕੱਠੀ ਰਹੇ ਹਾਂ। ਹਾਂ, ਕੋਈ ਘਰ ਵਿੱਚ ਹੈ, ਕੋਈ ਰਸੋਈ ਹੈ ਸਾਡੀ, ਮਤਲਬ ਕਮਰੇ ਅਲੱਗ ਅਲੱਗ ਹੈ ਸਾਡੇ, ਥੋੜੇ ਦੂਰ ਉਹਨਾਂ ਦਾ, ਮੇਰਾ ਇੱਧਰ ਹੈ। ਜੀ,
ਪਰ ਜਿਹੜੀ ਆ ਹੁਣ ਤੁਸੀਂ ਕਿਹਾ ਵੀ ਕਿਚਨ ਇੱਕੋ ਹੀ ਹੈ, ਹੁਣ ਜੇ ਇੱਕ ਕਿਚਨ ਹੈ ਤੇ ਨੈਚੁਰਲੀ ਗੱਲ ਹੈ ਉਹਦੇ ਵਿੱਚ ਉਹਨਾਂ ਦਾ ਵੀ ਦੁੱਧ ਪਿਆ ਹੋਵੇਗਾ, ਸਮਾਨ ਪਿਆ ਹੋਵੇਗਾ। ਤੁਸੀਂ ਕਹਿ ਰਹੇ ਹੋ ਵੀ ਮੈਨੂੰ ਸਮਾਨ ਨਹੀਂ ਦੇ ਰਹੇ, ਜੇ ਕਿਚਨ ਇੱਕ ਹੈ ਤੇ ਕਿਚਨ ਦੇ ਵਿੱਚ ਤੇ ਫਿਰ ਸਾਰਿਆਂ ਦਾ ਸਮਾਨ ਪਿਆ। ਇਹਨਾਂ ਨੇ ਆਪਣਾ ਸਮਾਨ ਅਲੱਗ ਕਰ ਲਿਆ, ਅਲੱਗ ਚੱਕ ਲਿਆ ਥੋੜੇ ਦਿਨ ਪਹਿਲਾਂ ਹੀ। ਥੋੜੇ ਦਿਨ ਪਹਿਲਾਂ ਇਹਨਾਂ ਨੇ ਸਾਰਾ ਸਮਾਨ ਚੱਕ ਲਿਆ, ਅੱਧੇ ਭਾਂਡੇ ਵੀ ਚੱਕ ਲਏ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਚੱਕ ਲਈਆਂ। ਜੀ ਹੁਣ ਜਿਹੜੀ ਆਹ ਗੱਲ ਤੁਸੀਂ ਲਿਖੀ ਹੈ, ਇਹਦੇ ਵਿੱਚ ਤੁਸੀਂ ਹੁਣ ਬਾਬਿਆਂ ਤੇ ਵੀ ਦੋਸ਼ ਲਾਇਆ ਤੇ ਉਹਨਾਂ ਦੇ ਬੇਟੇ ਤੇ ਵੀ ਲਾਇਆ। ਬਾਬਿਆਂ ਤੇ ਤੁਸੀਂ ਇਹ ਲਾਇਆ ਵੀ ਉਹ ਜਿਹੜੇ ਨੇ ਉਹ ਮਾਲਸ਼ਾਂ ਕਰਵਾਉਂਦੇ ਨੇ ਬੀਬੀਆਂ ਦੇ ਕੋਲੋਂ, ਹਨਾ? ਤੁਸੀਂ ਕਿਹਾ ਵੀ ਮੈਂ ਆਈ ਵਿਟਨੈਸ ਹਾਂ, ਮੈਂ ਅੱਖੀਂ ਵੇਖਿਆ, ਪਰ ਐਸਾ ਮੇਰੇ ਖਿਆਲ ਦੇ ਵਿੱਚ ਕੋਈ ਮੀਡੀਆ ਦੇ ਵਿੱਚ ਕੋਈ ਪ੍ਰੂਫ ਤੇ ਨਹੀਂ ਆਇਆ। ਹਾਂ, ਕੋਈ ਵੀਡੀਓ ਜਾਂ ਕੋਈ ਇਸ ਤਰੀਕੇ ਦੀ ਆਈ ਹੋਵੇ, ਜਾਂ ਤੁਹਾਡੇ ਤੋਂ ਬਿਨਾਂ ਹੋਰ ਕੋਈ ਬੀਬੀ ਬੋਲੀ ਹੈ ਪੂਰੇ ਚੰਡੀਗੜ੍ਹ ਜਾਂ ਪੂਰੇ ਪੰਜਾਬ ਦੇ ਵਿੱਚੋਂ? ਭਾਜੀ ਦੇਖੋ, ਮੈਂ ਕਹਿੰਦੀ ਤੁਸੀਂ ਕਮੇਟੀ ਲਾਓ। ਹਾਂ ਹਾਂ, ਬੀਬੀਆਂ ਕੋਲ ਲੈ ਕੇ ਜਾਊਂਗੀ, ਠੀਕ ਹੈ? ਛੋਟੀ ਛੋਟੀ ਕੁੜੀਆਂ ਤੋਂ ਵੀ ਮਾਲਸ਼ਾਂ ਕਰਾਈਆਂ, ਮੇਰੇ ਕੋਲ ਬਿਆਨ ਪਏ, ਮੈਂ ਲੈ ਕੇ ਜਾਊਂਗੀ ਉਹਨਾਂ ਕੋਲ। ਕੁੜੀਆਂ ਦੇ ਬਿਆਨ ਪਏ ਤੁਹਾਡੇ ਕੋਲੇ? ਓਕੇ, ਉਹਦੇ ਵਿੱਚ ਉਹਨਾਂ ਨੇ ਕੀ ਕਿਹਾ ਵੀ ਅਸੀਂ ਮਾਲਸ਼ਾਂ ਹੈ? ਪਤਾ ਕਹਿੰਦੇ ਜਥੇਦਾਰ ਸਾਹਿਬ ਕਮੇਟੀ ਬਣਾਉਣ, ਪੂਰੀ ਜਾਂਚ ਕਰਾਉਣ। ਲੱਗਦਾ ਵੀ ਮੈਂ ਝੂਠ ਬੋਲਦੀ, ਜਾਂਚ ਕਰਾਓ। ਮੈਂ ਤਾਂ ਕਹਿੰਦੀ ਹਾਂ ਮਿੱਤੇ ਕਾਰਵਾਈ ਕਰ ਦੇਣ ਜੇ ਮੈਂ ਝੂਠ ਬੋਲਦੀ ਹੋਈ। ਪਰ ਤੁਹਾਡਾ ਜਿਹੜਾ ਮੈਟਰ ਆ ਇਹ ਕੋਰਟ ਦੇ ਵਿੱਚ ਵੀ ਗਿਆ, ਕੋਰਟ ਦੇ ਵਿੱਚ ਮੈਟਰ ਕੀ ਗਿਆ ਤੇ ਕਿੰਨਾ ਵੱਲੋਂ ਗਿਆ? ਪਰ ਕਿ ਕੋਰਟ ਵਿੱਚ ਮੈਟਰ ਤਾਂ ਮੈਂ ਖਰਚੇ ਦਾ ਹੀ ਲਾਇਆ ਹੈ, ਜਿਵੇਂ ਵੀ ਖਰਚਾ ਨਹੀਂ ਨਾ ਦਿੰਦੇ ਹੈਗੇ ਮੇਨਟੇਨੈਂਸ ਦਾ। ਓਕੇ, ਤੇ ਕੋਰਟ ਨੇ ਟੈਂਪਰੇਰੀ ਜਿਹੜੇ ਖਰਚੇ 10,000 ਲਾਇਆ ਹੋਇਆ ਹੈ ਤੇ ਇਹ ਉਹ ਵੀ ਨਹੀਂ ਦੇ ਰਹੇ, ਸਿਰਫ 10,000। ਜਦ ਕਿ 10,000 ਚ ਕੁਛ ਬਣਦਾ ਨਹੀਂ ਹੈ ਮੇਰਾ ਤੇ ਬੱਚੇ ਦਾ, ਤੇ ਉਹ ਲਾਇਆ ਹੋਇਆ ਤੇ ਉਹ ਵੀ ਨਹੀਂ ਦੇ ਰਹੇ। ਜੀ ਅੱਛਾ, 10,000 ਰੁਪਿਆ ਕੋਰਟ ਨੇ ਖਰਚਾ ਲਾਇਆ ਤੇ ਉਹ ਨਹੀਂ ਤੁਹਾਨੂੰ ਮਿਲਦਾ ਪਿਆ, ਜਿਹਦੇ ਕਰਕੇ ਤੁਹਾਨੂੰ ਇਹ ਪੋਸਟ ਪਾਉਣੀ ਪਈ ਹੈ। ਜੀ ਹੁਣ ਤੁਹਾਡੇ ਦੱਸਣ ਮੁਤਾਬਕ, ਕਿਉਂਕਿ ਤੁਹਾਡੇ ਦੱਸਣ ਦੇ ਉੱਪਰ ਮੈਂ ਇਹ ਤੁਹਾਡੀ ਇੰਟਰਵਿਊ ਕਰ ਰਿਹਾ ਹਾਂ, ਤੁਹਾਡੇ ਦੱਸਣ ਮੁਤਾਬਕ ਨਾ ਤੇ ਤੁਹਾਨੂੰ ਖਰਚਾ ਮਿਲਦਾ ਪਿਆ, ਠੀਕ ਹੈ, ਨਾ ਬੱਚੇ ਦਾ ਬਾਪ ਉਹ ਤੁਹਾਡੀ ਸਾਰ ਲੈ ਰਿਹਾ, ਨਾ ਸਹੁਰਾ ਸਾਹਿਬ ਤੁਹਾਡੀ ਸਾਰ ਲੈ ਰਹੇ ਨੇ, ਤੇ ਨਾ ਹੀ ਤੁਹਾਡੇ ਕੋਲ ਇਸ ਵੇਲੇ ਖਾਣ ਪੀਣ ਵਾਲਾ ਸਮਾਨ ਮੁਹੱਈਆ ਆ। ਹਾਂਜੀ, ਕੀ ਤੁਸੀਂ ਇਹ ਗੱਲ ਆਪਣੇ ਮਦਰ ਫਾਦਰ ਦੇ ਨਾਲ ਸ਼ੇਅਰ ਕੀਤੀ ਹੈ? ਦੱਸੋ ਭਾਜੀ ਮੈਨੂੰ। ਹਾਂਜੀ, ਬਹੁਤ ਵਾਰ ਦੱਸ ਚੁੱਕੀ ਹਾਂ। ਓਕੇ, ਉਹ ਕਹਿੰਦੇ ਕਿ ਅਸੀਂ ਤਾਂ ਇਹਨਾਂ ਦੇ ਸੇਵਾਦਾਰ ਰਹੇ ਆ, ਅਸੀਂ ਇਹਦੇ ਨਾਲ ਪੰਗਾ ਨਹੀਂ ਲੈ ਸਕਦੇ। ਮਾਂ ਪਿਓ ਕਹਿੰਦੇ ਜੀ ਵੀ ਇਹਦੀ ਜਿਹੜੀ ਪਹੁੰਚ ਹੈ ਪੋਲੀਟੀਕਲੀ ਬਹੁਤ ਜ਼ਿਆਦਾ ਅੱਗੇ ਲੈਵਲ ਤੱਕ ਹੈ, ਠੀਕ ਹੈ, ਤੇ ਇਹ ਇੰਦਰਾ ਗਾਂਧੀ ਦਾ ਖਾਸ ਬੰਦਾ ਹੈ, ਕਾਂਗਰਸ ਦਾ ਬੰਦਾ ਹੈ। ਇਹ ਗੱਲ ਕਿੰਨੇ ਨੇ ਕਹੀ ਹੈ? ਮਾਂ ਪਿਓ ਨੇ। ਤੁਹਾਡੇ ਮਾਂ ਪਿਓ ਨੇ ਕਹੀ ਹੈ? ਹਾਂ, ਉਹ ਕਹਿੰਦੇ ਵੀ ਅਸੀਂ ਨਹੀਂ ਪੰਗਾ ਲੈ ਸਕਦੇ, ਅਸੀਂ ਤਾਂ ਕੁਛ ਨਹੀਂ ਵਿਗਾੜ ਸਕਦੇ, ਅਸੀਂ ਤਾਂ ਕੁਛ ਨਹੀਂ ਕਰ ਸਕਦੇ। ਪਰ ਤੁਸੀਂ ਇੱਕ ਚੀਜ਼ ਲਿਖੀ ਹੈ, ਤੁਸੀਂ ਲਿਖਿਆ ਕਿ ਮੈਂ ਪਿਛਲੇ  13 ਸਾਲਾਂ ਤੋਂ ਇਹਨਾਂ ਪਿਓ ਪੁੱਤਾਂ ਦਾ ਜ਼ੁਲਮ ਸਹਿ ਰਹੀ ਹਾਂ। ਮੈਂ ਸਿਰਫ ਤੁਹਾਡੀ ਪੋਸਟ ਦੇ ਆਧਾਰ ਦੇ ਉੱਪਰ ਹੀ ਤੁਹਾਡੇ ਤੇ ਸਵਾਲ ਕਰ ਰਿਹਾ ਹਾਂ, ਤੇ ਮੇਰਾ ਮੂੰਹ ਬੰਦ ਕਰਵਾਉਣ ਲਈ ਇਹਨਾਂ ਨੇ ਮੇਰੇ ਤੇ ਮੇਰੇ ਬੇਟੇ ਦਾ ਰਾਸ਼ਨ ਤੇ ਹੋਰ ਜ਼ਰੂਰਤ ਦਾ ਜਿਹੜਾ ਸਮਾਨ ਹੈ ਉਹ ਬੰਦ ਕਰ ਦਿੱਤਾ, ਤਾਂ ਜੋ ਤੰਗ ਆ ਕੇ ਜਾਂ ਤੇ ਘਰ ਛੱਡ ਕੇ ਚਲੀ ਜਾਵੇ ਜਾਂ ਭੇਖੀ ਸੰਤਾਂ ਦੇ ਤਰਲੇ ਕਰੇ, ਹੈ ਨਾ? ਇਹ ਤੁਸੀਂ ਲਿਖਿਆ। ਲਾਸਟ ਟਾਈਮ ਮੈਨੂੰ ਪਤਾ ਲੱਗਿਆ ਕੋਈ ਪਾਠੀ ਸਿੰਘਾਂ ਵਾਲਾ ਕੀ ਰੌਲਾ ਸੀ, ਲਾਸਟ ਟਾਈਮ ਦੀ ਕੋਈ ਇਹੋ ਜਿਹੀ ਗੱਲ ਮੇਰੇ ਤੱਕ ਆਈ ਹੈ ਵੀ ਪਾਠੀ ਸਿੰਘਾਂ ਨਾਲ ਕਹਿੰਦੇ ਜਾਂ ਤੁਸੀਂ ਕੋਈ ਗੱਲ ਸ਼ੇਅਰ ਕੀਤੀ ਹੈ ਜਿਹਦੇ ਕਰਕੇ ਬਾਬਿਆਂ ਨੇ ਇਤਰਾਜ਼ ਕੀਤਾ ਤੇ ਉਸ ਤੋਂ ਬਾਅਦ ਤੁਹਾਡਾ ਰਾਸ਼ਨ ਪਾਣੀ ਬੰਦ ਹੋਇਆ ਆ? ਭਾਜੀ ਇਹਨਾਂ ਨੇ ਨਾ ਦੀਵਾਨ ਦੇ ਵਿੱਚ ਇਹ ਗੱਲ ਕਹੀ ਆ, ਜਿਹੜੀ ਕਿ ਮੈਂ ਨਹੀਂ ਕਹੀ, ਆਪਣੇ ਕੋਲੋਂ ਝੂਠ ਬਣਾ ਕੇ ਸਾਰੀ ਸੰਗਤ ਪਾਠੀ ਸਿੰਘਾਂ ਸਾਹਮਣੇ। ਜੀ ਤੁਹਾਡੀ ਆਵਾਜ਼ ਵਿੱਚ ਪ੍ਰੋਬਲਮ ਆਉਣ ਲੱਗ ਪਈ, ਮੈਂ ਚਾਹਾਂਗਾ ਥੋੜਾ ਰੇਂਜ ਵਿੱਚ ਆ ਜਾਓ ਪਲੀਜ਼। ਭਾਜੀ ਇਹਨਾਂ ਨੇ ਬਾਬਿਆਂ ਨੇ ਬਾਬਾ ਸਰੂਪ ਸਿੰਘ ਨੇ ਆਪਣੇ ਵੱਲੋਂ ਇਹ ਗੱਲ ਬਣਾ ਕੇ ਉੱਥੇ ਸੰਗਤ 'ਚ ਰੱਖੀ ਹੈ ਪਾਠੀ ਸਿੰਘਾਂ ਸਾਹਮਣੇ, ਕਿ ਵੀ ਇਹ ਕਹਿੰਦੇ ਵੀ ਸੰਪੜ ਪਾੜ ਦੀ ਕੋਈ ਮਰਿਆਦਾ ਨਹੀਂ ਹੈਗੀ। ਅੱਛਾ, ਵੀ ਇਹ ਬੀਬੀ ਕਹਿੰਦੀ ਤੁਹਾਡੇ ਤੇ ਲਾਇਆ? ਮੇਰੇ ਤੇ ਬਲੇਮ ਆਇਆ, ਜਿਹੜੀ ਗੱਲ ਮੈਂ ਕਹੀ ਹੋਈ ਨਹੀਂ। ਅੱਛਾ, ਇਹਨਾਂ ਨੇ ਇਹ ਪਾਠੀ ਸਿੰਘ ਨੂੰ ਉੱਥੇ ਫਿਰ ਜਦੋਂ ਇਹਨਾਂ ਨੇ ਬੰਦੇ ਸੱਦ ਲਏ ਤੇ ਬਾਬਾ ਕਹਿਣ ਲੱਗ ਗਿਆ, ਕਹਿੰਦਾ ਇਹ ਪਾਠੀ ਸਿੰਘਾਂ ਨੂੰ ਗਲਤ ਬੋਲੀ ਹੈ, ਤੇ ਪਾਠੀ ਸਿੰਘ ਉੱਥੇ ਖੜੇ ਸੀ। ਮੈਂ ਕਿਹਾ ਦੱਸੋ ਜੀ ਮੈਂ ਤੁਹਾਨੂੰ ਕੁਛ ਬੋਲੀ? ਅੱਛਾ, ਬਾਬਾ ਜੀ ਨੇ ਗਾਲਾਂ ਕੱਢੀਆਂ ਸਾਡੇ ਪਾਠੀ ਸਿੰਘਾਂ ਨੂੰ। ਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਦੱਸੋ ਮੈਂ ਤੁਹਾਨੂੰ ਕੁਛ ਕਿਹਾ? ਕਹਿੰਦੇ ਜੀ ਨਹੀਂ ਤੁਸੀਂ ਸਾਨੂੰ ਕੁਛ ਵੀ ਨਹੀਂ ਕਿਹਾ। ਮੈਂ ਤਾਂ ਸਿਰਫ ਉਹਨਾਂ ਨੂੰ ਸਪਸ਼ਟੀਕਰਨ ਦਿੱਤਾ ਸੀ ਵੀ ਭਾਜੀ ਵੀ ਜੋ ਇਹ ਬਾਬੇ ਗੱਲ ਕਹਿ ਰਹੇ ਵੀ ਮੈਂ ਤਾਂ ਕੁਛ ਕਿਹਾ ਹੀ ਨਹੀਂ।
ਮੈਂ ਸਿਰੇ ਦਾ ਝੂਠ ਬੋਲਦੇ, ਮੈਂ ਕੁਛ ਕਿਹਾ ਹੀ ਨਹੀਂ ਐਵੇਂ ਦਾ, ਕਹਿੰਦੇ ਜੀ ਠੀਕ ਹੈ। ਨਹੀਂ ਉਸ ਦਿਨ ਮੈਨੂੰ ਪਤਾ ਲੱਗਿਆ ਵੀ ਤੁਹਾਡੇ ਕੋਲ ਐਸਾ ਕੋਈ ਵਰਡ ਨਿਕਲਿਆ ਜਿਹਦੇ ਵਿੱਚ ਤੁਸੀਂ ਬਲਾਤਕਾਰੀ ਤੱਕ ਕਿਹਾ ਬਾਬਿਆਂ ਨੂੰ, ਪ੍ਰੂਫ ਪਾਏ ਇਸ ਚੀਜ਼ ਦੇ ਵੀ। ਤੇ ਫਿਰ ਇਹਨਾਂ ਵੱਲੋਂ ਕੁਛ ਕਹਿੰਦੇ ਬੋਲਿਆ ਗਿਆ ਜੋ ਤੁਸੀਂ ਰਿਕਾਰਡ ਕਰ ਲਿਆ? ਬਹੁਤ ਪਿਆ। ਹਾਂਜੀ ਮੈਂ ਕਿਹਾ ਮੈਟਰ ਤਾਂ ਬਹੁਤ ਪਿਆ ਬਾਬਿਆਂ ਦਾ ਤੁਹਾਡੇ ਕੋਲ। ਹਾਂ ਉਹ ਤੁਸੀਂ ਕੋਰਟ ਦੇ ਵਿੱਚ ਆਪਣੇ ਵਕੀਲਾਂ ਨੂੰ ਦਿੱਤਾ ਆ? ਹਾਂਜੀ ਉਹ ਤੁਸੀਂ ਕੋਰਟ ਦੇ ਵਿੱਚ ਆਪਣੇ ਵਕੀਲਾਂ ਨਾਲ ਸ਼ੇਅਰ ਕੀਤਾ ਆ? ਹਾਂਜੀ ਹਾਂਜੀ ਅਸੀਂ ਦਿੱਤਾ ਹੋਇਆ ਤੇ ਟਾਈਮ ਟੂ ਟਾਈਮ ਕੋਰਟ ਦੇ ਵਿੱਚ ਲਈ ਜਾਈਦਾ ਆ। ਓਕੇ ਹੁਣ ਤੁਸੀਂ ਭੈਣ ਜੀ ਕੀ ਚਾਹੁੰਦੇ, ਕੀ ਹੋ ਕੀ ਚਾਹ ਰਹੇ ਹੋ ਵੀ ਕੀ ਹੋਣਾ ਚਾਹੀਦਾ ਤੁਹਾਡੇ ਨਾਲ? ਕੀ ਤੁਸੀਂ ਇਹਨਾਂ ਤੋਂ ਤਲਾਕ ਲੈਣਾ ਚਾਹੁੰਦੇ ਹੋ ਜਾਂ ਖਰਚਾ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਚਾਹੁੰਦੇ ਹੋ ਵੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਇਸ ਚੀਜ਼ ਤੇ ਕੋਈ ਨਿਰਪੱਖ ਕਮੇਟੀ ਦਾ ਗਠਨ ਕਰਨ ਤਾਂ ਕਿ ਗੁਰੂ ਘਰ ਦੀ ਕਿਸੇ ਵੀ ਪਾਸੇ ਤੋਂ ਬਦਨਾਮੀ ਨਾ ਹੋਵੇ? ਚਾਹੁੰਦੇ ਕੀ ਹੋ ਤੁਸੀਂ? ਭਾਜੀ ਦੇਖੋ ਮੈਂ ਤਾਂ ਇੱਥੇ ਹੀ ਰਹਿਣਾ, ਠੀਕ ਹੈ, ਇੱਥੇ ਰਹਿ ਕੇ ਮੈਂ ਆਪਣੀ ਲੜਾਈ ਲੜਨੀ ਹੈ ਤੇ ਇਹਨਾਂ ਬਾਰੇ ਸੱਚ ਦੱਸਣਾ ਵੀ ਜਿਵੇਂ ਇਹਨਾਂ ਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਨਾ, ਲੋਕਾਂ ਨੂੰ ਭਰਮਾਇਆ, ਸੰਗਤ ਨਾਲ ਧੋਖਾ ਕੀਤਾ, ਹੋਰ ਐਵੇਂ ਨਾ ਹੋਵੇ ਕਿਸੇ ਨਾਲ। ਨਹੀਂ ਤੁਸੀਂ ਕਿਹਾ ਮੇਰੀ ਜ਼ਿੰਦਗੀ ਖਰਾਬ ਕੀਤੀ, ਤੁਹਾਡੀ ਜ਼ਿੰਦਗੀ ਨਾਲ ਕੀ ਖਰਾਬ ਖਰਾਬ ਹੋ ਗਈ ਤੁਹਾਡੀ ਜ਼ਿੰਦਗੀ? ਹੈਲੋ ਹਾਂਜੀ ਭਾਜੀ, ਜਿਹੜੇ ਮੇਰੇ ਬੰਦੇ ਦੇ ਰਿਲੇਸ਼ਨ ਹੀ ਸਹੀ ਨਹੀਂ ਹੈਗੇ, ਜਿਹੜਾ ਮੇਰਾ ਪਾਰਟਨਰ ਹੈ ਲਾਈਫ ਪਾਰਟਨਰ, ਤਾਂ ਫਿਰ ਪਿੱਛੇ ਕੀ ਰਹਿ ਗਿਆ? ਓਕੇ ਲਾਈਫ ਖਰਾਬ ਹੀ ਹੈ ਨਾ ਉਹ। ਜੀ ਬਹੁਤ ਗੱਲਾਂ ਇਹੋ ਜਿਹੀਆਂ, ਮਤਲਬ ਬਰੀਕੀ। ਹਾਂ ਕੁਛ ਗੱਲਾਂ ਐਸੀਆਂ ਨੇ ਜੋ ਇੱਕ ਸੰਜਮ ਤੇ ਮਰਿਆਦਾ ਵਿੱਚ ਰਹਿ ਕੇ ਹੁੰਦੀਆਂ ਨੇ, ਕਈ ਵਾਰੀ ਉਹਦੇ ਲਈ ਬੜਾ ਕਾਨੂੰਨੀ ਭਾਸ਼ਾ ਦਾ ਵੀ ਖਿਆਲ ਰੱਖਣਾ ਪੈਂਦਾ ਆ ਤੇ ਮੀਡੀਆ ਦੇ ਵਿੱਚ ਆ ਕੇ ਵੀ ਕੁਛ ਗੱਲਾਂ ਦੇ ਤੁਹਾਡੇ ਮੈਂ ਗੱਲਾਂ ਦੇ ਅਰਥ ਸਮਝ ਰਿਹਾ ਵਾਂ, ਜਿਹਦੇ ਵਿੱਚ ਤੁਸੀਂ ਕਾਫੀ ਗੱਲਾਂ ਥੋੜੇ ਸ਼ਬਦਾਂ ਦੇ ਵਿੱਚ ਗੱਲ ਨੂੰ ਵੱਡਿਆ ਕਰਨ ਦਾ ਯਤਨ ਕੀਤਾ। ਜੀ ਹੁਣ ਤੁਸੀਂ ਲਾਸਟ ਕੀ ਚਾਹੁੰਦੇ ਹੋ? ਜੇ ਮੰਨ ਲਓ ਇੱਥੇ ਤੁਹਾਡੀ ਨਹੀਂ ਬਣਦੀ ਪਈ, ਹੈ ਨਾ, ਮੰਨ ਲਓ ਹਸਬੈਂਡ ਵਾਈਫ ਦੀ ਨਹੀਂ ਬਣਦੀ ਤੇ ਉਹ ਇੱਕ ਤਲਾਕ ਤੱਕ ਹੋ ਜਾਂਦਾ ਜਾਂ ਹੋਰ ਕੁਛ ਹੋ ਜਾਂਦਾ ਆ, ਵੀ ਤੁਸੀਂ ਇੱਥੇ ਵੀ ਰਹਿਣਾ ਚਾਹੁੰਦੇ ਹੋ? ਭਾਜੀ ਇਹ ਤਾਂ ਚਲੋ ਇਹ ਤਾਂ ਮੈਟਰ ਕੋਰਟ ਦੇ ਵਿੱਚ ਲੱਗਿਆ ਹੋਇਆ ਆਪਣਾ। ਹਾਂ ਠੀਕ ਹੈ, ਇਹ ਤਾਂ ਆਪਾਂ ਕੋਰਟ ਸੀ ਮਤਲਬ ਚੱਲਦੀ। ਮੈਂ ਤਾਂ ਹੁਣ ਜਿਹੜਾ ਮੁੱਦਾ ਹੈਗਾ ਆਪਾਂ ਡੇਰਿਆਂ ਦਾ ਮੁੱਦਾ ਛੇੜਿਆ ਹੋਇਆ ਧਾਰਮਿਕ ਪੱਖ ਤੋਂ, ਜੀ ਨਹੀਂ ਆਪਾਂ ਉਹ ਮਤਲਬ ਟੌਪਿਕ ਲਈਏ। ਓਕੇ ਉਹ ਤਾਂ ਕੋਰਟ ਦੇ ਵਿੱਚ ਨਿਬੜ ਜਾਣਾ, ਕੋਰਟ ਦੇ ਵਿੱਚ ਚੱਲ ਰਿਹਾ ਹੈ ਉਹ ਕੇਸ। ਜੀ ਮੇਰੇ ਖਿਆਲ ਦੇ ਵਿੱਚ ਬੱਚਾ ਸ਼ਾਇਦ ਪਰੇਸ਼ਾਨ ਕਰ ਰਿਹਾ ਆ, ਹੈ ਨਾ, ਤੇ ਇਹ ਤੁਸੀਂ ਪਹੁੰਚ ਜਥੇਦਾਰ ਸਾਹਿਬ ਤੱਕ ਵੀ ਕੀਤੀ ਹੈ ਕਿ ਨਹੀਂ ਕੀਤੀ? ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੱਕ ਵੀ ਪਹੁੰਚ ਕੀਤੀ ਹੈ ਜਾਂ ਉਹਨਾਂ ਨੂੰ ਕਦੀ ਕਾਲ ਕਰਨ ਦਾ ਯਤਨ ਕੀਤਾ ਆ? ਹੈਲੋ ਸੰਪਰਕ ਤਾਂ ਕੀਤਾ ਸੀਗਾ ਦੋ ਤਿੰਨ ਵਾਰੀ, ਪਰ ਉਹ ਗੱਲ ਹੀ ਨਹੀਂ ਕਰਵਾਉਂਦੇ ਅੱਗੇ। ਅੱਛਾ ਗੱਲ ਨਹੀਂ ਕਰਵਾਉਂਦੇ ਤੁਹਾਡੀ? ਔਰ ਤੁਸੀਂ ਜਿੱਦਣ ਦੇ ਮੀਡੀਆ ਦੇ ਵਿੱਚ ਬੋਲੇ ਹੋ ਉਦੋਂ ਦਾ ਤੁਹਾਡੇ ਨਾਲ ਕਿਸੇ ਧਾਰਮਿਕ ਸ਼ਖਸੀਅਤ ਨੇ ਸੰਪਰਕ ਕੀਤਾ ਆ? ਹਾਂਜੀ ਕਾਫੀ ਜਣਿਆਂ ਦੇ ਫੋਨ ਆਏ ਆ, ਓਕੇ ਮਹਾਪੁਰਖਾਂ ਦੇ ਵੀ ਆਏ ਆ। ਪਰ ਕੋਈ ਐਕਸ਼ਨ ਲੈਣ ਨੂੰ ਤਿਆਰ ਹੀ ਨਹੀਂ ਹੈਗਾ। ਅੱਛਾ ਐਕਸ਼ਨ ਲੈਣ ਨੂੰ ਕੋਈ ਤਿਆਰ ਨਹੀਂ, ਤੁਹਾਡਾ ਦੁੱਖ ਸੁਣ ਦਿੰਦੇ ਆ? ਕਹਿੰਦੇ ਤਾਂ ਬੋਲ ਵੀ ਤਾਂ ਪਰ ਅਸੀਂ ਕੁਝ ਕਰ ਨਹੀਂ ਸਕਦੇ। ਜੀ ਜੀ ਇਹ ਮੈਟਰ ਹੁਣ ਕੋਰਟ ਵਿੱਚ ਹੈ ਤੇ ਹੁਣ ਤੁਹਾਡੇ ਕੋਲ ਜਿਹੜਾ ਰਾਸ਼ਨ ਮੰਗਾਇਆ ਸੀ ਉਹ ਸਮਾਨ ਪਹੁੰਚ ਗਿਆ ਅਜੇ ਤੱਕ ਕਿ ਕੋਈ ਨਹੀਂ ਪਹੁੰਚਿਆ? ਨਹੀਂ ਅਜੇ ਤਾਂ ਫੋਨ ਤਾਂ ਆਏ ਆ ਕਾਫੀ। ਹਾਂਜੀ ਫੋਨ ਆਏ ਆ ਪਰ ਸਮਾਨ ਨਹੀਂ ਆਇਆ। ਕਹਿੰਦੇ ਕਿ ਪਹੁੰਚਾਵਾਂਗੇ। ਹਾਂਜੀ ਫੋਨ ਤਾਂ ਆਇਆ। ਜੀ ਭੈਣ ਜੀ ਕੁਛ ਵੀ ਹੈ ਸਾਡਾ, ਮੰਨ ਲਓ ਹਸਬੈਂਡ ਵਾਈਫ ਦੀ ਕਿਸੇ ਵੀ ਕਾਰਨ ਕਰਕੇ ਨਹੀਂ ਬਣਦੀ, ਉਹ ਐਕਸ ਵਾਈ ਜ਼ੈਡ ਕੋਈ ਵੀ ਹੋਵੇ, ਪਰ ਸਾਡਾ ਜਿਹੜਾ ਮੁੱਢਲੀਆਂ ਲੋੜਾਂ ਜਿਹੜੀਆਂ ਨੇ ਨਾ ਉਹ ਪੂਰਾ ਕਰਨ ਦਾ ਸਾਡਾ ਫਰਜ਼ ਬਣਦਾ ਆ, ਜਿਵੇਂ ਕਿ ਤੁਹਾਡਾ ਬੇਬੀ ਛੋਟਾ ਆ, ਹੈ ਨਾ, ਤੁਹਾਡੇ ਦੱਸਣ ਮੁਤਾਬਕ ਮੈਂ ਇਹ ਗੱਲ ਕਹਿ ਰਿਹਾ। ਜ਼ਰੂਰੀ ਨਹੀਂ ਕਿ ਮੈਂ ਇਹ ਗੱਲ ਕਹਿ ਰਿਹਾ ਕਿ ਸੱਚਮੁੱਚ ਤੁਹਾਡੇ ਨਾਲ ਐਸਾ ਹੋਇਆ ਹੋਵੇਗਾ, ਹੈ ਨਾ, ਉਹ ਵੀ ਇੱਕ ਤਹਿਕੀਕਾਤ ਦਾ ਹਿੱਸਾ ਆ, ਪਰ ਤੁਸੀਂ ਕੁਛ ਕਹਿ ਰਹੇ ਹੋ ਤੁਹਾਡੀ ਸੁਣਨਾ ਵੀ ਸਾਡਾ ਇਖਲਾਕੀ ਫਰਜ਼ ਬਣਦਾ ਆ। ਮੈਂ ਤਾਂ ਕਹਿੰਦੀ ਤਹਿਕੀਕਾਤ ਕਰੋ, ਮੈਂ ਇਸ ਚੀਜ਼ ਤੋਂ ਮੁਕਰਦੀ ਨਹੀਂ, ਕਰੋ ਜੀ ਜਿਹਨੂੰ ਡਰ ਲੱਗਦਾ। ਜੀ ਬਿਲਕੁਲ ਧੰਨਵਾਦ ਭੈਣ ਜੀ, ਤੁਹਾਡੀ ਗੱਲ ਸੁਣੀ ਹੈ ਤੇ ਅਸੀਂ ਚਾਹਾਂਗੇ ਵੀ ਜੇ ਇਸ ਮੈਟਰ ਦੇ ਉੱਪਰ ਕੋਈ ਹੋਰ ਵੀ ਸੱਜਣ ਆਪਣਾ ਪੱਖ ਰੱਖਣਾ ਚਾਹੁੰਦਾ ਹੋਵੇ ਤੇ ਉਹ ਆਪਣਾ ਪੱਖ ਰੱਖ ਸਕਦਾ ਤਾਂ ਕਿ ਸੱਚਾਈ ਜਿਹੜੀ ਹੈ ਉਹ ਲੋਕਾਂ ਤੱਕ ਆਵੇ, ਕਿਉਂਕਿ ਤੁਸੀਂ ਪੋਸਟ ਪਾਈ ਹੈ ਜਨਤਕ ਕੀਤੀ ਹੈ ਤੇ ਉਸ ਤੋਂ ਬਾਅਦ ਤੁਹਾਡੀ ਪੋਸਟ ਦੇਖਣ ਤੋਂ ਬਾਅਦ ਮੈਂ ਤੁਹਾਨੂੰ ਕਾਲ ਕੀਤੀ ਹੈ ਤੇ ਜਾਣਨ ਦਾ ਯਤਨ ਕੀਤਾ ਵੀ ਆਖਿਰਕਾਰ ਮਾਮਲਾ ਕੀ ਹੈ, ਤੇ ਹੁਣ ਲਾਸਟ ਤੁਸੀਂ ਦੱਸਿਆ ਵੀ ਤੁਹਾਡਾ ਸਭ ਕੁਛ ਬੰਦ ਕਰ ਦਿੱਤਾ ਗਿਆ ਤੇ ਮੈਟਰ ਕੋਰਟ ਦੇ ਵਿੱਚ ਹੈ। ਹਾਂਜੀ ਜਿਹੜਾ ਇਹਨਾਂ ਦਾ ਜਥੇਦਾਰ ਹੈ ਨਾ ਭਾਜੀ ਇੱਥੇ ਰੱਖਿਆ ਹੋਇਆ ਬਾਬਾ ਦੀਪ ਸਿੰਘ, ਉਹ ਆਏ ਤੇ ਉਹਨੇ ਮੈਨੂੰ ਕਿਹਾ ਵੀ ਦੇਖੋ ਜੀ ਸਾਨੂੰ ਤਾਂ ਉੱਪਰ ਆਰਡਰ ਹੈ ਬਾਬਿਆਂ ਦੇ, ਅੱਛਾ ਉਹਨਾਂ ਨੇ ਕਿਹਾ ਹੋਇਆ ਇਹਨੂੰ ਕੁਛ ਨਹੀਂ ਦੇਣਾ।
ਤੇ ਮੈਂ ਕੁਛ ਨਹੀਂ ਕਰ ਸਕਦਾ, ਸਾਨੂੰ ਤਾਂ ਜਿਵੇਂ ਉਹ ਕਹਿੰਦੇ ਅਸੀਂ ਤਾਂ ਉਵੇਂ ਕਰਦੇ। ਅੱਛਾ ਗੱਲ ਉਹਨਾਂ ਨੇ ਤੁਹਾਨੂੰ ਕਹੀ ਹੈ? ਹਾਂਜੀ ਜੀ ਭੈਣ ਜੀ, ਬਿਲਕੁਲ ਧੰਨਵਾਦ ਭੈਣ ਜੀ। ਮੈਂ ਚਾਹਾਂਗਾ ਵੀ ਤੁਹਾਡਾ ਪੱਖ ਜਿਹੜਾ ਆ ਇਹ ਦੁਨੀਆ ਦੇ ਅੱਗੇ ਰੱਖਿਆ ਜਾਵੇ। ਸੱਚਾਈ ਕੀ ਹੈ ਉਹ ਸਬੂਤਾਂ ਦੇ ਆਧਾਰ ਦੇ ਉੱਪਰ ਸਾਹਮਣੇ ਆਉਣੀ ਚਾਹੀਦੀ ਹੈ, ਉਹ ਭਾਵੇਂ ਕੋਈ ਵੀ ਹੋਵੇ, ਭਾਵੇਂ ਤੁਹਾਡਾ ਪੱਖ ਹੋਵੇ ਤੇ ਭਾਵੇਂ ਦੂਸਰੇ ਪਾਸੇ ਬਾਬਿਆਂ ਦਾ ਜਾਂ ਉਹਨਾਂ ਦੇ ਬੇਟੇ ਦਾ ਪੱਖ ਹੋਵੇ, ਉਹ ਇੱਕ ਨਿਖਰ ਕੇ ਇਹ ਜਿਹੜਾ ਤੁਹਾਡਾ ਪ੍ਰਸੰਗ ਹੈ ਇਹ ਕਲੈਰਿਟੀ ਦੇ ਨਾਲ ਪੇਸ਼ ਹੋਣਾ ਚਾਹੀਦਾ, ਇਹਦੇ ਵਿੱਚ ਪਾਰਦਰਸ਼ਤਾ ਹੋਣੀ ਚਾਹੀਦੀ ਹੈ। ਜੀ ਭੈਣ ਜੀ ਮਿਹਰਬਾਨੀ ਹੈ ਜੀ, ਬੜੀ ਜਲਦੀ ਗੱਲਬਾਤ ਕਰਾਂਗਾ ਜੇ ਹੋਰ ਕੋਈ ਮਨ ਦੇ ਵਿੱਚ ਸਵਾਲ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।